पहला गौर चक्कर, गोल चक्कर तुसी कई बारी सुनिया भी होएगा, राह पुछण वास्ते दसण वास्ते लोग समझाते ने जी के पहले गोल चक्कर तो दूसरे गोल चक्कर तो मुड़ना है। अज जिहड़ा मैं सैगमेंट कर रहा मैं टोटल पंजाबी च करना अपने उन्होंने दोस्तों वास्ते जिहड़े पंजाबी सुन के खुश होंदे ने, ते ना मैं इहदा गोल चक्कर पहला गोल चक्कर क्यों रखिया कि मेरी कंड दे मगर गोल चक्कर है। इहदा फलसफा थोड़ा जिहा होर भी है, मैं किसी होर वेले बयान करांगा जी। इहदा फलसफा थोड़ा जिहा होर भी है, मैं किसी होर वेले बयान करांगा जी। इल्म किसी दी मिरास नहीं, गुदड़ी में लाल ये भी तुसी कई बारी सुनिया होगा। मेरे नाल आज मेरे दोस्त मेरे भाई जेड़े इस्लामी हिस्ट्री नूं जिन्हां नूं अजबर याद है और बहुत सारिया चीजा जड़िया ने सन सुनांदे रहिंदे ने, ते मेरा दिल कीता कि मैं अज इन्हां नूं अपने नाल बावां। रात दा ऐ तीसरा पैर गालबन शुरू हो गया, अक्तूबर दियां आखिरी रातां ने, हल्की जी हवाज हुनकी महसूस होनी शुरू हो गई है, ते साडी कण दे मगर जिहड़े तुहानूं बरकी कुंकमे शमा रोशन ने इन्हां दी रोशनियां जिहड़ियां ने हल्का जिहा कोसो कज़ा बनाउण दी कोशिश भी कर रहियां ने, और एक अफसानी रोमानवी जिहा माहौल है दिल दे विच, एवें सर्दियां आउण दी जिहड़ी ख्वाहिश होंदी है उह भी पूरी होंदी नज़र आउंदी है। खैर ये तमीज अलहदा है, मैं अपने दोस्त मियाँ मुहम्मद मशूक साहब का जरा तारफ है मुख्तसरन करावगा कि और इन्होंने दरखास्त करा कि अच्छी सन वो गल सुना है जी सुन के सन चस आवे इस्लामी रवायात इस्लामिक हिस्ट्री के मुताबिक, और असी कोशिश करनी है कि जी है ना जी अज असी हकूकुल इबाद जी हमेशा जिक्र होया कि असी हकूकुल इबाद का ख्याल रखना है, इस मुनासबत दे नाल सन तुसी अज कोई ऐसा वाकया सुनाना है जड़ा अपना साडे वास्ते बड़ा यानी सुन के साडा जिहड़ी तबीयत जिहड़ी है वो बाग बाग हो जाए जी। जी मियां जी जी बिस्मिल्लाह रहमान रहीम रब शराह ली सदरी, ऐ मेरे मालक मेरे सीने नूं खोल दे। राणा साहब तुहाडी फरमाइश दे मुताबिक एक वाक्य जिहड़ा याद आया इस बार सईदना दाऊद अलैहिस्सलाम का एक वाक्य बड़ा खूबसूरत लिखा हुआ है। 800 हिजरी के एक मुसनफ हुए ने हाफिज़ इब्ने कसीर, इस्लामी हिस्ट्री के माशाल्लाह नामवर मुसनफ ने, उन्होंने एक किताब लिखी है कसस उल अंबिया। बिल्कुल कसस किस्से की जमा है वाकियात ने अंबिया कराम के नबिया के वाकियात उन्होंने किताब के कलमबंद फरमाए ने। उन्होंने ਤੁਹਾਡਾ ਮੌਜੂਦ ਦਿੱਤਾ ਤੁਸਾਂ ਹਕੂਕੁਲ ਇਬਾਦ ਦਾ ਉਹਦੇ ਮੁਤਾਬਕ ਜਿਹੜਾ ਵਾਕਿਆ ਯਾਦ ਆਇਆ ਹੈ ਉਹ ਸੈਯਦਨਾ ਦਾਊਦ ਅਲੈਹਿ ਸਲਾਮ ਦੇ ਹਵਾਲੇ ਨਾਲ ਹੈ ਜੀ। ਉਹ ਕੁਝ ਇਸ ਤਰ੍ਹਾਂ ਲਿਖਿਆ ਹੋਇਆ ਕਿ ਸੈਯਦਨਾ ਦਾਊਦ ਅਲੈਹਿ ਸਲਾਮ ਅੱਲਾਹ ਦੇ ਪਿਆਰੇ ਪੈਗੰਬਰ ਨੇ, ਅੱਲਾਹ ਜ਼ਾਤ ਪਾਕ ਨੇ ਉਹਨਾਂ ਨੂੰ ਬਾਦਸ਼ਾਹਤ ਵੀ ਅਤਾ ਫਰਮਾਈ ਹੋਈ ਸੀ ਜੀ। ਜ਼ਾਹਿਰੀ ਤੌਰ ਤੇ ਪਾਕ ਪਰਵਰਦਿਗਾਰ ਨੇ ਉਹਨਾਂ ਨੂੰ ਇੰਨੀ ਤਾਕਤ ਅਤਾ ਫਰਮਾਈ ਹੋਈ ਸੀ ਕਿ ਉਹਨਾਂ ਨੇ 99 ਬੀਵੀਆਂ ਸਨ ਉਹਨਾਂ ਦੀਆਂ। ਅੱਛਾ ਤੇ ਸਾਹਿਬ ਕਿਤਾਬ ਵੀ ਸਨ, ਸਾਹਿਬ ਸ਼ਰੀਅਤ ਸਨ। ਉਹਨਾਂ ਦਾ ਸਭ ਤੋਂ ਮੌਜੂਦਾ ਜਿਹੜਾ ਜ਼ਬਾਨ ਜ਼ਦਿਆਮ ਹੈ ਉਹਨਾਂ ਦੇ ਹੱਥ ਵਿੱਚ ਲੋਹਾ ਮੋਮ ਹੋ ਜਾਂਦਾ ਸੀ। ਅੱਲਾਹੁ ਅਕਬਰ। ਲੋਹਾ ਨੂੰ ਜਿਸ ਤਰ੍ਹਾਂ ਮਰਜ਼ੀ ਉਹ ਮਰੋੜ ਕੇ ਤੇ ਲੋਹੇ ਦੀ ਜਿਹੜੀ ਔਜ਼ਾਰ ਬਣਾਉਂਦੇ ਸਨ, ਸਭ ਤੋਂ ਪਹਿਲੇ ਜਿਹੜੀ ਜੰਗੀ ਸਮਾਨ ਦੇ ਵਿੱਚ ਮੁਜਾਹਿਦੀਨ ਜ਼ਿਰਾ ਇਸਤੇਮਾਲ ਕਰਦੇ ਸਨ, ਸਭ ਤੋਂ ਪਹਿਲੇ ਸੈਯਦਨਾ ਦਾਊਦ ਅਲੈਹਿ ਸਲਾਮ ਨੇ ਉਹ ਤਿਆਰ ਫਰਮਾਈ ਹੈ। ਇਹ ਸਿਰਾ ਉਹਨਾਂ ਦੇ ਸਿਰ ਜਾਂਦਾ ਹੈ। ਵਾਹ ਵਾਹ। ਉਹਨਾਂ ਦਾ ਵਾਕਿਆ ਕੁਝ ਇਸ ਤਰ੍ਹਾਂ ਹੈ ਕਿ ਆਪਣੇ ਮਹਿਲ ਦੇ ਵਿੱਚੋਂ, ਕਿਉਂਕਿ ਵਕਤ ਦੇ ਬਾਦਸ਼ਾਹ ਸਨ, ਆਪਣੇ ਮਹਿਲ ਦੇ ਵਿੱਚੋਂ ਇੱਕ ਦਿਨ ਸਵੇਰ ਨਿਕਲੇ ਨੇ ਬਗੀਚੇ ਦੇ ਵਿੱਚ ਸੈਰ ਕਰਨ ਵਾਸਤੇ। ਜਿਹੜੇ ਬਗੀਚੇ ਦੇ ਵਿੱਚ ਸੈਰ ਕਰਨ ਵਾਸਤੇ ਇੰਟਰ ਹੋਏ ਨੇ ਨਾ, ਤੇ ਇੱਕ ਪਰਿੰਦਾ ਉਹਨਾਂ ਦੇਖਿਆ ਜਿਹੜਾ ਬਹੁਤ ਖੂਬਸੂਰਤ ਉਹਨਾਂ ਨੂੰ ਲੱਗਿਆ। ਉਹ ਪਰਿੰਦਾ ਬੈਠਾ ਸੀ ਗਰਾਊਂਡ ਦੇ ਵਿੱਚ ਤੇ ਉਹ ਪਰਿੰਦੇ ਵੱਲ ਥੋੜਾ ਥੋੜਾ ਆਹਿਸਤਾ ਆਹਿਸਤਾ ਚੱਲੇ ਨੇ, ਤੇ ਪਰਿੰਦਾ ਰੁਕਿਆ ਰਿਹਾ ਤੇ ਉਹਨਾਂ ਦਾ ਦਿਲ ਚ ਆਇਆ ਕਿ ਮੈਂ ਇਹਨੂੰ ਪਕੜ ਲਵਾਂ। ਜਿਉਂ ਇਹ ਨਜ਼ਦੀਕ ਗਿਆ ਨੇ ਪਰਿੰਦਾ ਥੋੜਾ ਜਿਹਾ ਉੱਡ ਕੇ ਅੱਗੇ ਚਲਾ ਜਾਂਦਾ ਹੈ, ਉਹਨਾਂ ਦਾ ਤਜਸਸ ਵੱਧਦਾ ਜਾਂਦਾ, ਉਹ ਥੋੜਾ ਜਿਹਾ ਹੋਰ ਅੱਗੇ ਹੁੰਦੇ ਨੇ। ਉਹ ਪਰਿੰਦਾ ਉੱਡ ਕੇ ਤਾਂ ਜਾਂਦਾ ਨਹੀਂ ਹੈਗਾ, ਜਿੰਨਾ ਕੁ ਨਜ਼ਦੀਕ ਹੁੰਦੇ ਨੇ ਉਹਨਾਂ ਕੋ ਪਰਿੰਦਾ ਅੱਗੇ ਚਲਿਆ ਜਾਂਦਾ ਹੈ। ਸੀਰਤ ਨਿਗਾਰਨ ਨੇ ਇੱਥੋਂ ਤੱਕ ਲਿਖਿਆ ਕਿ ਉਹ 3 ਮੀਲ ਦੇ ਫਾਸਲੇ ਤੱਕ ਹੋ ਗਿਆ, ਸਟੈਪ ਬਾਈ ਸਟੈਪ। ਇਸ ਲਈ 3 ਮੀਲ ਤੱਕ ਗਏ, ਅੱਗੇ ਇੱਕ ਬਾਗ ਨਜ਼ਰ ਆਉਂਦਾ ਹੈ, ਉੱਥੇ ਜਾ ਕੇ ਉਹ ਪਰਿੰਦਾ ਜਿਹੜਾ ਨਾ ਉਹ ਉੱਡ ਜਾਂਦਾ, ਉੱਡ ਜਾਂਦਾ, ਉੱਡ ਜਾਂਦਾ, ਹੱਦੇ ਨਿਗਾਹ ਤੋਂ ਗਾਇਬ ਹੋ ਜਾਂਦਾ। ਅਚਾਨਕ ਉਸ ਬਗੀਚੇ ਦੇ ਵਿੱਚ ਦੇਖਦੇ ਨੇ ਇੱਕ ਖੂਬਸੂਰਤ ਲੜਕੀ ਹੈ
ਉਹ ਜਿਹੜਾ ਪੁਰਾਣਾ ਨਿਜ਼ਾਮ ਹੁੰਦਾ ਹੈ ਕੂਹੇ ਵਾਲਾ ਚਲਾਰ ਸਮਿੰਦਰ ਚਲਾਰ ਜਿਹੜਾ ਖੂਹ ਅਸੀਂ ਕਹਿੰਦੇ ਆ ਪਹਿਲਾਂ ਕਹਿੰਦੇ ਜਿਹਨੂੰ ਚਲਾਰ ਵੀ ਕਹਿੰਦੇ ਨੇ ਉਹਦਾ ਪਾਣੀ ਚੱਲ ਰਿਹਾ ਹੈ ਉਹ ਖੂਬਸੂਰਤ ਲੜਕੀ ਉਸ ਜਿਹੜਾ ਪਾਣੀ ਦਾ ਜਿਹੜਾ ਵਹਾਅ ਹੈ ਜਿਹੜਾ ਉਹਨੂੰ ਅਸੀਂ ਆਪਣੀ ਪੰਜਾਬੀ ਦੀ ਜ਼ਬਾਨ ਵਿੱਚ ਉਹਨੂੰ ਖਾਲਾ ਕਹਿੰਦੇ ਆ ਖਾਲਾ ਖਾਲਾ ਜੀ ਉਹਦੇ ਵਿੱਚ ਉਹ ਪੌਲ ਕਾ ਕਿ ਉਹ ਖੂਬਸੂਰਤ ਦੋਸ਼ੀਜ਼ਾ ਬੈਠੀ ਹੋਈ ਹੈ ਤੇ ਬਹੁਤ ਹੀ ਖੂਬਸੂਰਤ ਸੀ ਸੈਯਦਨਾ ਦਾਊਦ ਅਲੈਹਿਸਲਾਮ ਸਲਾਮ ਚੁੱਕੇ ਅੱਲਾ ਦੇ ਨਬੀ ਨੇ ਹਰ ਚੀਜ਼ ਦਾ ਖਿਆਲ ਹੈ ਕਾਇਮ ਹੈ ਉਸ ਨੂੰ ਉਹਦੀ ਖੂਬਸੂਰਤੀ ਨੂੰ ਵੇਖ ਕੇ ਸੈਯਦਨਾ ਦਾਊਦ ਅਲੈਹਿਸ ਸਲਾਮ ਮੁਤਾਸਰ ਹੋਏ ਨੇ ਅੱਛਾ ਮੁਤਾਸਰ ਹੋਣ ਤੇ 99 ਬੀਵੀਆਂ ਘਰ ਆਏ ਨੇ ਜੀ 99 ਬੀਵੀਆਂ ਮੌਜੂਦ ਨੇ ਅੱਲਾ ਜ਼ਾਤ ਪਾਕ ਨੇ ਜ਼ਾਹਰੀ ਤਾਕਤ ਤੋਂ ਨਵਾਜ਼ਿਆ ਹੋਇਆ ਸੀ ਜਜ਼ਬਾਤ ਤੋਂ ਵੀ ਨਵਾਜ਼ਿਆ ਹੋਇਆ ਸੀ ਉਹਨੂੰ ਦੇਖ ਕੇ ਨਾ ਤੇ ਬਹੁਤ ਹੀ ਖੂਬਸੂਰਤ ਲੱਗੀ ਤੇ ਉਹਨੂੰ ਦੇਖ ਕੇ ਤੇ ਮੁਤਾਸਰ ਹੋ ਗਏ ਨੇ ਉਹਦੇ ਨਾਲ ਦੁਆ ਸਲਾਮ ਕਰਕੇ ਪੁੱਛਦੇ ਨੇ ਵੀ ਤੂੰ ਕੌਣ ਹੈ ਮੈਂ ਕਹਿੰਦੀ ਮੈਂ ਫਲਾਂ ਸ਼ਖਸ ਦੀ ਬੇਟੀ ਹਾਂ ਅੱਛਾ ਤੇਰੀ ਸ਼ਾਦੀ ਹੋਈ ਹੈ ਨਾ ਜੀ ਯਾਰ ਜੀ ਮੇਰੀ ਸ਼ਾਦੀ ਨਹੀਂ ਹੋਈ ਮੇਰੀ ਮੰਗਣੀ ਹੋਈ ਹੋਈ ਹੈ ਫਲਾਣੇ ਸ਼ਖਸ ਦੇ ਨਾਲ ਅੱਛਾ ਅੱਛਾ ਉਹ ਫਲਾਣਾ ਸ਼ਖਸ ਕਿੱਥੇ ਰਹਿੰਦਾ ਜੀ ਫਲਾਣੀ ਜਗ੍ਹਾ ਤੇ ਰਹਿੰਦਾ ਹੈ ਚਲੋ ਜੀ ਠੀਕ ਹੈ ਦੁਆ ਸਲਾਮ ਕਰਕੇ ਸੈਯਦਨਾ ਦਾਊਦ ਅਲੈਹਿਸ ਸਲਾਮ ਵਾਪਸ ਆਪਣੇ ਘਰ ਆ ਜਾਂਦੇ ਨੇ ਅਗਲੇ ਦਿਨ ਉਸ ਸ਼ਖਸ ਨੂੰ ਜਿਹੜਾ ਉਹਨੇ ਦੱਸਿਆ ਸੀ ਕਿ ਮੇਰਾ ਮੰਗੇਤਰ ਹੈ ਉਹਨੂੰ ਬੁਲਾਉਂਦੇ ਨੇ ਸੈਯਦਨਾ ਦਾਊਦ ਅਲੈਹਿਸ ਸਲਾਮ ਆਪਣੇ ਦਿਲ ਦੇ ਵਿੱਚ ਇੱਕ ਖਾਸ ਜੋ ਬਸ਼ਰੀ ਤਕਾਜ਼ਿਆਂ ਦੇ ਮੁਤਾਬਕ ਆਈ ਹੈ ਜੀ ਉਹਨੂੰ ਪੁੱਛਦੇ ਨੇ ਵੀ ਤੂੰ ਅਗਰ ਮੈਂ ਫਲਾਂ ਜਗ੍ਹਾ ਤੇ ਜੰਗ ਲੱਗੀ ਹੋਈ ਹੈ ਤੇ ਤੈਨੂੰ ਮਗਰ ਉਸ ਜੰਗ ਦੇ ਵਿੱਚ ਭੇਜ ਦਿਆਂ ਇੱਕ ਮੁਜਾਹਿਦ ਦੀ ਸੀਧ ਨਾਲ ਤੂੰ ਜਾਣਾ ਪਸੰਦ ਕਰੇਗਾ ਕਿਉਂਕਿ ਉਹਨਾਂ ਦੀ ਉਮਰ ਦੇ ਵਿੱਚੋਂ ਸੀ ਉਹਨੇ ਅਸੀਂ ਮੇਰੇ ਵਾਸਤੇ ਐਸੋ ਵੱਡੀ ਖੁਸ਼ਬਖਤੀ ਕਿਹੜੀ ਹੁੰਦੀ ਹੈ ਉਹਨਾਂ ਨੂੰ ਜੰਗ ਦੇ ਭੇਜਣ ਦਾ ਜਿਹੜਾ ਉਹਨਾਂ ਦਾ ਜ਼ਾਤੀ ਨਜ਼ਰੀਆ ਇਹ ਸੀ ਨਾ ਨਜ਼ਰ ਦੇ ਵਿੱਚ ਉਹ ਇਹ ਸੀ ਕਿ ਅਗਰ ਇਹ ਜੰਗ ਵਿੱਚ ਸ਼ਹੀਦ ਹੋ ਜਾਵੇ ਇਹ ਨਜ਼ਰੀਆ ਵੀ ਅਸੀਂ ਕਹਿ ਸਕਦੇ ਹਾਂ ਤੇ ਮਕਸਦ ਵੀ ਕਹਿ ਸਕਦੇ ਹਾਂ ਮਕਸਦ ਨਾ ਕਹੋ ਤੇ ਬਿਹਤਰ ਹੈ ਚਲੋ ਠੀਕ ਹੈ ਇਹ ਉਸ ਜੰਗ ਵਿੱਚ ਸ਼ਹੀਦ ਹੋ ਜਾਵੇ ਤੇ ਅਗਰ ਇਹ ਸ਼ਹੀਦ ਹੋ ਗਿਆ ਤੇ ਫਿਰ ਮੈਂ ਇਸ ਖੂਬਸੂਰਤ ਦੋਸ਼ੀਜ਼ਾ ਨੂੰ ਸ਼ਾਦੀ ਦੀ ਦਾਵਤ ਦੇਵਾਂਗਾ ਕਿਉਂਕਿ ਖਾਸ਼ ਪੈਦਾ ਹੋ ਚੁੱਕੀ ਸੀ ਉਹ ਅੱਲਾ ਦੀ ਕਰਨੀ ਐਸੀ ਹੋਈ ਉਹ ਜੰਗ ਵਿੱਚ ਗਿਆ ਤੇ ਉਹ ਸ਼ਹੀਦ ਹੋ ਗਿਆ ਜਿਸ ਵੇਲੇ ਸ਼ਹੀਦ ਹੋ ਗਿਆ ਨਾ ਫਿਰ ਕੁਝ ਦਿਨ ਬਾਅਦ ਜਿਹੜੇ ਉਹਨਾਂ ਦੇ ਸੋਗ ਦੇ ਦਿਨ ਹੈਗੇ ਸਨ ਉਸ ਤੋਂ ਬਾਅਦ ਉਸ ਲੜਕੀ ਨੂੰ ਸ਼ਾਦੀ ਦਾ ਪੈਗਾਮ ਭੇਜਦੇ ਨੇ ਆਪਣੀ ਸ਼ਾਇਆ ਨਿਸ਼ਾਨ ਉਹਨਾਂ ਨੇ ਆਪਣੇ ਮਾਪਿਓ ਨਾਲ ਸਲਾਹ ਕੀਤੀ ਕਿ ਜਿਹਦੇ ਨਾਲ ਸਾਡੀ ਮੰਗਣੀ ਹੋਈ ਸੀ ਉਹ ਤੇ ਚਲਾ ਗਿਆ ਦੁਨੀਆ ਤੋਂ ਹੁਣ ਇੱਕ ਅੱਲਾ ਦਾ ਨਬੀ ਵੀ ਹੈ ਵਕਤ ਦਾ ਬਾਦਸ਼ਾਹ ਵੀ ਹੈ ਖੂਬਸੂਰਤ ਵੀ ਹੈ ਤੇ ਇਸ ਤੋਂ ਵੱਡਾ ਸਾਡੇ ਵਾਸਤੇ ਹੋਰ ਕੀ ਰਿਸ਼ਤਾ ਆ ਸਕਦਾ ਹੈ ਉਹਨਾਂ ਨੇ ਰਿਸ਼ਤਾ ਕਬੂਲ ਫਰਮਾ ਲਿਆ ਵਾਹ ਵਾਹ ਸੋਹਣੇ ਤਰੀਕੇ ਦੇ ਨਾਲ ਸ਼ਾਇਆ ਨਿਸ਼ਾਨ ਜੋ ਬਰਾਦ ਦਾ ਤਰੀਕਾਕਾਰ ਸੀ ਉਸ ਦੌਰ ਦਾ ਸੈਯਦਨਾ ਦਾਊਦ ਅਲੈਹਿਸ ਸਲਾਮ ਦੀ 99 ਬੀਵੀਆਂ ਦੀ ਮੌਜੂਦ ਖੂਬਸੂਰਤੀ ਨਾਲ ਬਰਾਤ ਗਈ ਉਸ ਘਰ ਦੇ ਬਕਾਇਦਾ ਰੁਕਸੀ ਹੋਈ ਹੈ ਜਦੋਂ ਰੁਕਸੀ ਹੋਈ ਤੇ ਘਰ ਦੇ ਚੰਦ ਅਫਰਾਦ ਵੀ ਨਾਲ ਸਨ ਮਸਤੂਰਾਤ ਯਾਨੀ ਕਿ ਔਰਤਾਂ ਵੀ ਨਾਲ ਸਨ ਜਿਸ ਵੇਲੇ ਆਪਣੇ ਘਰ ਦਾਖਲ ਹੋਏ ਨੇ ਤੇ ਦੁਲਹਨ ਨੂੰ ਲੈ ਕੇ ਤੇ ਕਮਰੇ ਚਲੇ ਗਈਆਂ ਨੇ ਘਰ ਦੀਆਂ ਔਰਤਾਂ ਸੈਯਦਨਾ ਦਾਊਦ ਅਲੈਹਿਸ ਸਲਾਮ ਆਪਣੀ ਉਸ ਹਵੇਲੀ ਦੇ ਵਿੱਚ ਹੀ ਅਜੇ ਖੜੇ ਨੇ ਅਚਾਨਕ ਹੀ ਬਾਹਰੋਂ ਦਰਵਾਜ਼ਾ ਤੋਂ ਪੈਗਾਮ ਆਇਆ ਜੀ ਬਾਹਰ ਕੋਈ ਤੁਹਾਨੂੰ ਮਿਲਣਾ ਚਾਹੁੰਦਾ ਹੈ ਉਹਨਾਂ ਨੇ ਜੀ ਬੁਲਾਓ ਉਹਨਾਂ ਨੂੰ ਬੁਲਾ ਕੇ ਬਿਠਾਇਆ ਉਹਨਾਂ ਵਿੱਚੋਂ ਇੱਕ ਸ਼ਖਸ ਜਿਹੜਾ ਥੋੜਾ ਜਿਹਾ ਜਿਸ ਤਰ੍ਹਾਂ ਮਾੜਾ ਬੰਦਾ ਹੁੰਦਾ ਹੈ ਇੱਕ ਥੋੜਾ ਜਿਹਾ ਸ਼ਾਤਰ ਯਾਨੀ ਕਿ ਆਪਣਾ ਉਹ ਮਹਿਲ ਤੋਂ ਬਾਹਰ ਜਿਹਲੇ ਬਹਿਲ ਹੋਈ ਜਾਂ ਤੇ ਆਪਣਾ ਕਾਸਦ ਆਇਆ ਤੇ ਉਹਨੇ ਦੱਸਿਆ ਕਿ ਬਾਹਰ ਦੋ ਬੰਦੇ ਆਏ ਨੇ ਅੱਛਾ ਜੀ ਉਹ ਜਿਸ ਲਈ ਉਹ ਜਿਹੜਾ ਬੰਦਾ ਬਜ਼ਾਇਰ ਸ਼ਾਤਰ ਨਜ਼ਰ ਆਵੇ ਨਾ ਉਹ ਬੋਲਣ ਲੱਗਾ ਸੈਯਦਨਾ ਦਾਊਦ ਅਲੈਹਿਸ ਸਲਾਮ ਕਹਿੰਦੇ ਤੂੰ ਠਹਿਰ ਜਾ ਜਿਹੜਾ ਉਹ ਮਸਕੀਨ ਨਜ਼ਰ ਆ ਰਿਹਾ ਸੀ ਉਹਨੂੰ ਕਹਿੰਦੇ ਨੇ ਕਿ ਤੂੰ ਆਪਣੀ ਦੱਸ ਗੱਲ ਕੀ ਤੂੰ ਦੱਸ ਤੂੰ ਬਿਆਨ ਕਰ ਉਹਨੇ ਕਿਹਾ ਜ਼ਰੂਰ ਗੱਲ ਮੁਕਸਰ ਇਹ ਹੋਈ ਹੈ ਕਿ ਇਸ ਸ਼ਖਸ ਕੋਲ ਨਾ 99 ਬੱਕਰੀਆਂ ਨੇ 99 ਬੱਕਰੀਆਂ ਨੇ ਤੇ ਮੇਰੇ ਕੋਲ ਹੀ ਕੋਈ ਬੱਕਰੀ ਹੈ ਓਏ ਹੋਏ ਹੋਏ ਇਹ ਮੈਨੂੰ ਕਹਿ ਰਿਹਾ ਕਿ ਆਪਣੀ ਜਿਹੜੀ ਇੱਕ ਬੱਕਰੀ ਨੇ ਵੀ ਮੈਨੂੰ ਦੇ ਦੇ ਤੇ ਮੇਰੀ 100 ਪੂਰੀ ਹੋ ਜਾਵੇ ਮੈਂ ਅਲੀ ਜਾ ਮਿੰਤਾਂ ਕਰਨਾ ਪਿਆ ਯਾਰ ਤੇਰੇ ਕੋਲ ਜੂ 99 ਨੇ ਤੂੰ ਆਪਣੇ ਕੋਲ ਮੈਨੂੰ ਦੇਣ ਜੋਗਾ ਨਹੀਂ ਵੀ ਹੈਗਾ ਤੇ ਮੇਰੀ ਤਾਂ ਮੇਰੇ ਕੋਲ ਰਹਿਣ ਦੇ ਸੈਯਦਨਾ ਦਾਊਦ ਅਲੈਹਿਸ ਸਲਾਮ ਨੇ ਨਾ ਸਰਦਰਸ਼ ਫਰਮਾਈ ਉਸ ਜਿਹੜਾ ਬਜ਼ਾਹਿਰ ਛਾਤਰ ਨਜ਼ਰ ਆਉਂਦਾ ਪਿਆ ਸੀ ਜਾਂ ਤੇਜ਼ ਤਰਾਜ਼ ਕਹ ਲਓ ਛਾਤਰ ਲਫ਼ਜ਼ ਥੋੜਾ ਸਖਤ ਹੈਗਾ ਜੀ ਤੇ ਉਹਨੂੰ ਮਸਕੀਨ ਦੇ ਹਵਾਲੇ ਹੱਕ 'ਚ ਫੈਸਲਾ ਕੀਤਾ ਵੀ ਖਬਰਦਾਰ ਜੇ ਤੈਨੂੰ ਤੰਗ ਕੀਤਾ ਤੇ ਜੇ ਤੂੰ ਇਹਦੀ ਬੱਕਰੀ ਖੋਈ ਤੇ ਖਬਰਦਾਰ ਖੈਰ ਉਹ ਜਿਉਂ ਬੰਦੇ ਇਹਨਾਂ ਨੇ ਫੈਸਲਾ ਸੁਣਾਇਆ ਨਾ ਉਹ ਦੋਨੋਂ ਬੰਦੇ ਅਚਾਨਕ ਗਾਇਬ ਹੋ ਗਏ ਬਾਹਰ ਨਹੀਂ ਗਏ ਗਾਇਬ ਹੋ ਗਏ ਸੈਯਦਨਾ ਦਾਊਦ ਅਲੈਹਿਸ ਸਲਾਮ ਨੂੰ ਇੱਕ ਝਟਕਾ ਲੱਗਾ ਵੀ ਇਹ ਕੀ ਮਾਜਰਾ ਫਿਰ ਜਿਬਰੀਲ ਅਲੈਹਿਸ ਸਲਾਮ ਆ ਗਏ ਅੱਛਾ ਉਹ ਜ਼ਾਹਿਰੀ ਤੌਰ ਤੇ ਆਏ ਉਹਨੇ ਜਨਾਬ ਉਹ ਦੋ ਫਰਿਸ਼ਤੇ ਸਨ ਤੇ ਅਗਰ ਤੁਹਾਡਾ ਇਹ ਫੈਸਲਾ ਹੈ ਤੇ ਇਹੋ ਹੀ ਜਿਹੜਾ ਤੁਸੀਂ ਲਾਗੂ ਕੀਤਾ ਫੈਸਲਾ ਇਹਦੀ ਜ਼ਿਆਦਾ ਇਜ਼ਤ ਤੁਸੀਂ ਵੀ ਆਉਂਦੇ ਹੋ ਕਿ ਤੁਹਾਡੇ ਕੋਲ ਵੀ ਸਾਰੇ 99 ਬੀਵੀਆਂ ਆਈਆਂ ਸਨ ਨਾ ਤੇ ਤੁਸੀਂ ਪ੍ਰੀ ਪਲਾਨ ਉਹ ਪਲਾਨ ਕਰਕੇ ਤੇ ਤੁਸੀਂ ਐਸਾ ਕੀਤਾ ਹੈ ਨਿਕਾਹ ਕਰਕੇ ਤੇ ਕਰ ਲਏ ਹੋ ਸੈਯਦਨਾ ਦਾਊਦ ਅਲੈਹਿਸ ਸਲਾਮ ਖਸ਼ੀਅਤ ਤੇ ਇਲਾਹੀ ਦੇ ਤਹਿਤ ਖੌਫ ਜ਼ਦਾ ਹੋਏ ਤੇ ਬਾਹਰ ਨਿਕਲ ਗਏ ਇੱਕ ਵੀਰਾਨੇ ਵਿੱਚ ਚਲੇ ਗਏ ਦੂਰ ਦਰਾਜ਼ ਹੱਦੇ ਨਿਗਾਹ 40 ਮੀਲ ਦਾ ਫਾਸਲਾ ਵੀ ਲਿਖਿਆ ਹੋਇਆ ਇਸ ਹੱਦੇ ਨਿਗਾਹ ਕੋ ਨਾ ਇੱਧਰ ਨਾ ਉੱਧਰ ਕੋਈ ਚੀਜ਼ ਨਜ਼ਰ ਨਹੀਂ ਸੀ ਆਉਂਦੀ ਉਸ ਵੀਰਾਨੇ ਵਿੱਚ ਜਾ ਕੇ ਤੇ ਪਾਕ ਪਰਵਰਦਗਾਰ ਦੇ ਹਜ਼ੂਰ ਜ਼ਮੀਨ ਤੇ ਸਜਦਾ ਰੇਜ਼ ਹੋਏ ਆਪਣੀ ਉਸ ਜਿਹੜੀ ਪੁੱਲ ਹੋ ਗਈ ਸੀ ਓਏ
ਉਹਦੀ ਮਾਫੀ ਮੰਗਣ ਵਾਸਤੇ ਗਿਰੀਆਜ਼ਾਰੀ ਕਰਦੇ ਰਹੇ ਗਿਰੀਆਜ਼ਾਰੀ ਕਰਦੇ ਰਹੇ। ਉਹਦੀ ਖੂਬਸੂਰਤੀ ਇਹ ਵੀ ਕੋਈ ਬੰਜਰ ਜ਼ਮੀਨ ਸੀ ਤੇ ਰੋ ਰੋ ਕੇ ਅੱਖਾਂ ਚੋਂ ਪਾਣੀ ਵਗ ਵਗ ਕੇ ਉਸ ਬੰਜਰ ਜ਼ਮੀਨ 'ਚ ਨਵੀਂ ਪੈਦਾ ਹੋਈ, ਉਹਦੇ 'ਚ ਘਾਹ ਹੋ ਗਿਆ, ਉਸ ਕਾੜ ਨੇ ਵੀ ਉੱਥੋਂ ਕੱਢ ਲਿਆ ਸੀ। 40 ਮਹੀਨੇ ਮੁਸਲਸਲ ਜੋ ਸਾਹਿਬੇ ਤਸੱਲ ਅੰਬੀਆ ਨੇ ਲਿਖਿਆ ਹੈ, 40 ਮਹੀਨਿਆਂ ਬਾਅਦ ਆਵਾਜ਼ ਆਈ ਪਾਕ ਪਰਵਰਦਿਗਾਰ ਵੱਲੋਂ ਕਿ ਆ ਮੇਰੇ ਨਬੀ ਕੀ ਕਹਿਣਾ ਹੈ, ਮੇਰੇ ਮਾਲਕ ਮੇਰੇ ਕੋਲ ਭੁੱਲ ਹੋ ਗਈ ਹੈ ਤੇ ਮੈਨੂੰ ਮਾਫ਼ ਫਰਮਾ ਦੇ। ਅੱਲੇ ਜਾਤ ਪਾਕ ਫਰਮਾਨ ਨੇ ਕਿਹਾ ਕਰੇ ਭੁੱਲ ਹੋਈ ਹੁੰਦੀ ਮੇਰੇ ਹਵਾਲੇ ਨਾਲ ਤੇ ਮੈਂ ਮਾਫ਼ ਫਰਮਾ ਦਿੰਦਾ, ਕਿਉਂਕਿ ਇਹ ਅੱਖੂ ਕੋਲ ਬਾਤ ਦਾ ਮਸਲਾ ਹੈ। ਤੈਨੂੰ ਨਿਸ਼ਾਨ ਨਹੀਂ ਮੈਂ ਦੇਣਾ ਉਸ ਸ਼ਹੀਦ ਦੀ ਕਬਰ ਦੀ, ਉਹ ਸ਼ਹੀਦ ਵੀ ਤੇਰੇ ਨਾਲ ਗੱਲਾਂ ਕਰੇਗਾ, ਤੂੰ ਉਹ ਸ਼ਹੀਦ ਦੀ ਕਬਰ ਤੇ ਚਲਾ ਜਾ ਤੇ ਜੇ ਤੈਨੂੰ ਉਹ ਮਾਫ਼ ਕਰ ਦੇ ਤੇ ਮੈਂ ਵੀ ਕਰ ਦਿਆਂਗਾ। ਵਾਹ ਵਾਹ ਵਾਹ। ਸਹੀਦ ਨਾ ਦਾਊਦ ਅਲੈਹਿਸ ਸਲਾਮ ਪਾਕ ਪਰਵਰਦਿਗਾਰ ਦੀ ਉਸ ਦਿੱਤੀ ਹੋਈ ਨਿਸ਼ਾਨਦਾਹੀ ਦੇ ਤਹਿਤ ਉਹ ਸ਼ਹੀਦ ਦੀ ਕਬਰ ਤੇ ਚਲੇ ਜਾਂਦੇ ਨੇ, ਇਸ ਲਈ ਉੱਥੇ ਚਲੇ ਜਾਂਦੇ ਨੇ ਤਾਂ ਸ਼ਹੀਦ ਨੂੰ ਵੀ ਅਗਲਾ ਜਾਣ ਵੀ ਨਜ਼ਰ ਆ ਗਿਆ ਹੁੰਦਾ ਤੇ ਪਿਛਲਾ ਵੀ ਸਾਰਾ ਉਹਨੂੰ ਯਾਦ ਹੁੰਦਾ ਹੈ ਤੇ ਉਹਦੇ ਭੇਦ ਖੁੱਲ ਚੁੱਕੇ ਹੁੰਦੇ ਨੇ ਸਾਰੇ। ਉਹਨੇ ਸਹੀਦ ਨਾ ਦਾਊਦ ਅਲੈਹਿਸ ਸਲਾਮ ਨੇ ਜਿਸ ਜਾ ਕੇ ਪੁਕਾਰਿਆ ਉਹਨੂੰ ਤੇ ਉਹਨੂੰ ਪੁੱਛਿਆ ਮਾਜ਼ਰਤ ਕੀਤੀ, ਉਹਨੇ ਕਿਹਾ ਅੱਲਾ ਦੇ ਨਬੀ ਤੁਸੀਂ ਇਹ ਪ੍ਰੀ ਪਲਾਨ ਮੇਰੇ ਨਾਲ ਕੀਤਾ ਹੈ ਲਿਹਾਜ਼ਾ ਮੈਂ ਮਾਫ਼ ਨਹੀਂ ਕਰਨਾ। ਓਏ ਹੋਏ ਹੋਏ ਹੋਏ, ਉਹਨੂੰ ਅਗਲੇ ਜਾਣ ਜਾ ਕੇ ਸਾਰੇ ਜਾਣਨ ਹੋ ਜਾਂਦੇ ਨੇ ਮੈਂ ਮਾਫ਼ ਨਹੀਂ ਕਰਨਾ ਹੈਗਾ। ਬੜੀ ਉਹਨਾਂ ਨੇ ਗਿਰਿਆਦਾਰੀ ਕੀਤੀ ਲੇਕਿਨ ਉਹਨੇ ਮਾਫ਼ ਨਹੀਂ ਕੀਤਾ ਹੈਗਾ। ਦਾਊਦ ਅਲੈਹਿਸ ਸਲਾਮ ਵਾਪਸ ਆਏ ਉਸੇ ਜਗ੍ਹਾ ਤੇ ਆ ਕੇ ਦੁਬਾਰਾ ਸਜਦਾ ਰੇਜ਼ ਹੋ ਜਾਂਦੇ ਨੇ ਜਿੱਥੇ 40 ਮਹੀਨੇ ਪਹਿਲੇ। ਫਿਰ ਪਾਕ ਪਰਵਰਦਿਗਾਰ ਨੇ 40 ਦਿਨ ਬਾਅਦ ਸੁਣਵਾਈ ਕਰ ਲਈ, ਠੀਕ ਹੋ ਗਿਆ। 40 ਦਿਨ ਬਾਅਦ ਫਰਮਾਇਆ ਪਾਕ ਪਰਵਰਦਿਗਾਰ ਨੇ ਕਿ ਐ ਮੇਰੇ ਨਬੀ ਤੂੰ ਹੁਣ ਇਸ ਤਰ੍ਹਾਂ ਕਰ, ਤੂੰ ਜਾ ਉਹਦੇ ਕੋਲ ਦੁਬਾਰਾ ਜਾ ਉਹਨੂੰ ਕਹੋ ਵੀ ਜੇ ਤੇ ਤੂੰ ਜੋ ਕਮਾ ਕੇ ਆਇਆ, ਕਿਉਂਕਿ ਹੁਣ ਤੂੰ ਜਿਹਾਦ ਦੇ ਵਿੱਚ ਸ਼ਹੀਦ ਹੋਇਆ ਹੈ ਮੈਦਾਨੇ ਜਿਹਾਦ ਵਿੱਚ ਤੇ ਜੋ ਸ਼ਹੀਦ ਦੇ ਮਰਤਬੇ ਨੇ ਤੈਨੂੰ ਹੁਣ ਜੰਨਤ ਵਿੱਚ ਮਿਲਣੇ ਨੇ ਉਹ, ਤੇ ਜੇ ਤੇ ਤੂੰ ਇੱਥੇ ਇਤਫਾਕ ਕਰ ਲਵੇਂ ਤੇ ਤੈਨੂੰ ਉਹਨੂੰ ਜੰਨਤ ਦੇ ਨਜ਼ਾਰੇ ਵਹਾ ਦਿੱਤੇ ਜਾਣਗੇ ਵੀ ਸ਼ਹਾਦਤ ਦੇ ਇਹ ਨਜ਼ਾਰੇ ਨੇ ਇਹ ਦਰਜੇ ਨੇ, ਤੇ ਜੇ ਉਹ ਕਹੇ ਕਿ ਨਹੀਂ ਮੈਂ ਵਾਪਸ ਆਣਾ ਹੈ ਤੇ ਮੈਂ ਉਹਨੂੰ ਜ਼ਿੰਦਗੀ ਦੇ ਦਿਆਂਗਾ, ਤੂੰ ਉਹਨੂੰ ਜ਼ਿੰਦਗੀ ਵੀ ਦੇ ਦੀ। ਵਾਹ। ਦਾਊਦ ਅਲੈਹਿਸ ਸਲਾਮ ਗਏ ਜਾ ਕੇ ਦੁਬਾਰਾ ਗੱਲਬਾਤ ਹੋਈ ਜਦੋਂ ਪਾਕ ਪਰਵਰਦਿਗਾਰ ਨੇ ਉਹ ਹਿਜਾਬ ਚੁੱਕੇ ਨੇ ਜੋ ਸ਼ਹੀਦ ਦੇ ਮਰਤਬੇ ਸਨ ਜੰਨਤ ਦੇ ਵਿੱਚ, ਜਿਸ ਲਈ ਉਹਨੇ ਉਹਨਾਂ ਵੱਲ ਨਜ਼ਰ ਮਾਰੀ ਤਾਂ ਉਹਨੇ ਇੱਕ ਲੰਮੇ ਵਾਸਤੇ ਖਿਆਲ ਕੀਤਾ ਕਿ ਅਗਰ ਮੈਂ ਹੁਣ ਵਾਪਸ ਜਾਵਾਂਗਾ ਇਹ ਨਜ਼ਾਰੇ ਤਾਂ ਨਹੀਂ ਮਿਲਣੇ, ਕਿਉਂਕਿ ਫਿਰ ਤਾਂ ਮੈਂ ਜੋ ਕਮਾ ਕੇ ਲਿਆਵਾਂਗਾ ਉਹੀ ਹੋਏਗਾ ਨਾ। ਉਸਨੇ ਜਿਹੜੇ ਨਜ਼ਾਰੇ ਦੇਖੇ ਨਾ ਤਾਂ ਉਹਨਾਂ ਨਜ਼ਾਰਿਆਂ ਦੇ ਵਿੱਚ ਇੰਨਾ ਮਗਨ ਹੋਇਆ ਉਹਨੇ ਕਿਹਾ ਕਿ ਅੱਲਾ, ਉਹਨੇ ਪਿਛਾ ਵੇਖਿਆ ਵੀ ਉਹਨੇ ਅੱਲਾ ਵੀ ਮੈਂ ਤੁਹਾਨੂੰ ਮੈਂ ਮਾਫ਼ ਕੀਤਾ, ਉਹਨਾਂ ਨਜ਼ਾਰਿਆਂ ਦੇ ਵਿੱਚ ਖੋ ਗਿਆ ਉਹ ਨਜ਼ਾਰੇ ਜੰਨਤ ਦੇ ਨਜ਼ਾਰੇ ਫਿਰ ਸ਼ਹੀਦ ਦੇ ਨਜ਼ਾਰੇ ਵਾਹ ਵਾਹ ਉਹਨਾਂ ਨਜ਼ਾਰੇ ਵਿੱਚ ਖੋ ਗਿਆ ਤੇ ਉਹਨਾਂ ਨੇ ਸੈਯਦਨਾ ਦਾਊਦ ਅਲੈਹਿਸ ਸਲਾਮ ਨੂੰ ਕਹਿਤਾ ਕਿ ਜੀ ਮੈਂ ਮਾਫ਼ ਕੀਤਾ ਆਪਣਾ ਹਕੂਕ ਜਿਹੜਾ ਮੇਰੇ ਤੁਹਾਡੇ ਉੱਤੇ ਵਾਜਬ ਹੋ ਗਿਆ ਸੀ ਨਾ ਮੈਂ ਉਹ ਮਾਫ਼ ਕਰ ਦਿੱਤਾ। ਸੈਯਦਨਾ ਦਾਊਦ ਅਲੈਹਿਸ ਸਲਾਮ ਪਾਕ ਪਰਵਰਦਿਗਾਰ ਦਾ ਸ਼ੁਕਰਾਨਾ ਵੀ ਅਦਾ ਕੀਤਾ ਤੇ ਖੁਸ਼ੀ ਖੁਸ਼ੀ ਵਾਪਸ ਘਰ ਆਏ ਜਿਹੜੀ ਨਈ ਨਵੇਲੀ ਦੂਰਾਂ ਲੈ ਕੇ ਆਏ ਸਨ। 40 ਮਹੀਨੇ ਤੇ 40 ਦਿਨ ਬਾਅਦ ਆਪਣੇ ਘਰ ਤਸ਼ਰੀਫ ਲਿਆਏ ਤੇ ਪਾਕ ਪਰਵਰਦਿਗਾਰ ਦੀ ਜਿਹੜੀ ਖੂਬਸੂਰਤ ਹਕਮਤ ਦੇਖੋ ਕਿ ਉਹ ਪਹਿਲੇ ਵੀ ਤਾਂ 99 ਬੀਬੀਆਂ ਮੌਜੂਦ ਨੇ ਨਾ, ਲੇਕਿਨ ਉਹ ਜਿਹੜੀ 100 ਨੰਬਰ ਤੇ ਆਈ ਸੀ ਨਾ ਉਸ ਇੱਕ ਉਹ ਹਕਮਤ ਦੇ ਤਹਿਤ ਸੈਯਦਨਾ ਸੁਲੇਮਾਨ ਅਲੈਹਿਸ ਸਲਾਮ ਉਹਦੇ ਵਿੱਚੋਂ ਪੈਦਾ ਹੋਏ ਨੇ। ਵਾਹ ਵਾਹ। ਪਾਕ ਪਰਵਰਦਿਗਾਰ ਦੇ ਆਪਣੇ ਅੰਦਾਜ਼ ਨੇ ਸਿਸਟਮ ਨੂੰ ਚਲਾਉਣ ਦੇ ਤੇ ਉਹਦੇ ਵਿੱਚੋਂ ਸੈਯਦਨਾ ਸੁਲੇਮਾਨ ਅਲੈਹਿਸ ਸਲਾਮ ਪੈਦਾ ਹੋਏ ਜਨਾਬ ਅਲੀ, ਇਹ ਵਾਕਿਆ ਸੀ ਜਿਹੜਾ। ਵਾਹ ਵਾਹ।